Hi everyone, welcome back to all of you. Today we are going to explore a powerful feature in Microsoft Word that can you save your time and also help you make your documents look more professional. We are talking about templates, right? So by the end of today's class, you will understand what templates are, where to find them in MS Word and how to use and even customize them for your own needs, right? ਸਭ ਤੋਂ ਪਹਿਲਾਂ ਆਪਾਂ ਇਹ ਡਿਸਕਸ ਕਰਾਂਗੇ ਕਿ ਜੋ ਆਪਾਂ ਟੈਂਪਲੇਟਸ ਕਰਨ ਜਾ ਰਹੇ ਹਾਂ ਐਮਐਸ ਵਰਡ ਦੇ ਵਿੱਚ ਉਹ ਕੀ ਹੁੰਦੇ ਆ। ਠੀਕ ਹੈ, ਟੈਂਪਲੇਟਸ ਕੀ ਹੁੰਦੇ ਆ? ਪ੍ਰੀ ਡਿਜ਼ਾਈਨ ਡਾਕੂਮੈਂਟ ਲੇਆਊਟਸ ਹੁੰਦੀਆਂ, ਰਾਈਟ? ਜਿਹਦੇ ਵਿੱਚ ਕੀ ਆ, ਕੀ ਇਨਕਲੂਡ ਹੁੰਦਾ ਆ? ਫੌਂਟਸ ਹੁੰਦੇ ਆ, ਫਾਰਮੈਟਿੰਗ ਹੁੰਦੀ ਆ, ਪਲੇਸ ਹੋਲਡਰ ਟੈਕਸਟ ਹੁੰਦੇ ਆ ਐਂਡ ਸਮ ਟਾਈਮ ਈਵਨ ਗ੍ਰਾਫਿਕਸ। ਸੋ ਤੁਹਾਨੂੰ ਬਲੈਂਕ ਡਾਕੂਮੈਂਟ ਦੇ ਨਾਲ ਸਟਾਰਟ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ। ਠੀਕ ਹੈ, ਔਰ ਇਹ ਟੈਂਪਲੇਟਸ ਦੀ ਆਪਸ਼ਨਸ ਤੁਹਾਨੂੰ ਕਿੱਥੇ ਅਵੇਲੇਬਲ ਹੁੰਦੀ ਆ ਉਹ ਮੈਂ ਤੁਹਾਨੂੰ ਦੱਸਾਂਗੀ। ਫਾਈਲ ਦੇ ਵਿੱਚ ਜਾਵਾਂਗੇ, ਰਾਈਟ? ਫਾਈਲ ਦੇ ਵਿੱਚ ਦੇਖੋ ਆ ਸਾਰੇ ਟੈਂਪਲੇਟਸ ਆ ਰਹੇ। ਠੀਕ ਹੈ, ਮੋਰ ਟੈਂਪਲੇਟਸ ਤੇ ਜਾਵਾਂਗੇ ਸੋ ਤੁਹਾਨੂੰ ਹੋਰ ਵੀ ਜ਼ਿਆਦਾ ਜਿਹੜੇ ਆ ਫਾਰਮੈਟ ਮਿਲ ਜਾਣਗੇ। ਹੁਣ ਟੈਂਪਲੇਟਸ ਦੇ ਵਿੱਚ ਜਿਹੜੇ ਕਿਹੜੀਆਂ ਆਪਸ਼ਨਸ ਤੁਹਾਨੂੰ ਮਿਲਦੀਆਂ, ਲਾਈਕ ਤੁਸੀਂ ਕੋਈ ਰਿਜ਼ਿਊਮ ਬਣਾਉਣਾ ਆ, ਕੋਈ ਇਨਵੀਟੇਸ਼ਨ ਕਾਰਡ ਬਣਾਉਣ ਜਾ ਰਹੇ ਹੋ, ਰਾਈਟ? ਕੋਈ ਰੈਡ ਐਂਡ ਬਲੈਕ ਰਿਪੋਰਟ ਬਣਾਉਣੀ ਆ, ਕੋਈ ਲੈਟਰ ਟਾਈਪ ਕਰਨੀ ਜਾ ਰਹੇ ਹੋ, ਜਾਂ ਕੋਈ ਰੈਸਟੋਰੈਂਟ ਨਾਲ ਰਿਲੇਟਡ ਕੋਈ ਬ੍ਰੋਚਰਸ ਤਿਆਰ ਕਰਨਾ ਹੈ। ਠੀਕ ਹੈ, ਉਹਦੇ ਲਈ ਤੁਹਾਡੇ ਕੋਲ ਆਈਡੀਆ ਨਹੀਂ ਹੈਗਾ ਕਿ ਤੁਸੀਂ ਕਿਵੇਂ ਉਹਨੂੰ ਸਟਾਰਟ ਕਰਨਾ ਹੈ। ਸੋ ਤੁਸੀਂ ਟੈਂਪਲੇਟਸ ਦੇ ਵਿੱਚ ਜਾ ਕੇ ਉਹਦਾ ਆਈਡੀਆ ਲੈ ਸਕਦੇ ਹੋ, ਫਾਰਮੈਟ ਜਿਹੜਾ ਆ ਉਹ ਲੈ ਸਕਦੇ ਹੋ। ਠੀਕ ਹੈ, ਤੇ ਦੈਨ ਤੁਸੀਂ ਜਿਹੜਾ ਵੀ ਤੁਸੀਂ ਆਪਣਾ ਫਾਰਮੈਟ ਰੈਡੀ ਕਰਨਾ, ਜਾਂ ਕੋਈ ਲੈਟਰ, ਕੋਈ ਰਿਜ਼ਿਊਮ, ਕੋਈ ਇਨਵੀਟੇਸ਼ਨ ਕਾਰਡ, ਈਵਨ ਟਾਈਮਲੈਸ ਲੈਟਰ, ਕੋਈ ਵੀ, ਠੀਕ ਹੈ, ਉਹ ਤੁਸੀਂ ਇੱਥੋਂ ਜਿਹੜੀ ਹੈ ਸਿਲੈਕਟ ਕਰ ਸਕਦੇ ਹੋ। ਫੋਰ ਐਗਜ਼ਾਮਪਲ ਮੈਂ ਇੱਥੇ ਟਾਈਮਲੈਸ ਲੈਟਰ ਤੇ ਕਲਿੱਕ ਕਰਾਂਗੀ, ਦੇਖੋ ਤੁਹਾਡੇ ਕੋਲ ਇੱਥੇ ਆ ਗਈ। ਹੁਣ ਤੁਸੀਂ ਇੱਥੇ ਨੋਰਮਲੀ ਕੀ ਕਰਨਾ, ਕੰਪਨੀ ਨੇਮ ਜੋ ਜੋ ਵੀ ਤੁਹਾਨੂੰ ਇੱਥੇ ਚਾਹੀਦਾ ਤੁਸੀਂ ਜਸਟ ਉੱਥੇ ਕੀ ਹੈ ਟਾਈਪ ਹੀ ਕਰਨਾ ਹੈ। ਬਾਕੀ ਜਿਹੜੀ ਤੁਹਾਡੀ ਡਾਕੂਮੈਂਟ ਆ ਸੇਮ ਐਜ਼ ਇਟ ਇਜ਼ ਜਿਹੜੀ ਹੈ ਤਿਆਰ ਹੋ ਜਾਏਗੀ। ਆਓ ਸਾਨੂੰ ਕੀ ਕਰਨਾ ਪੈਂਦਾ ਸੀਗਾ, ਬਲੈਂਕ ਡਾਕੂਮੈਂਟ ਲੈਣੀ ਪੈਂਦੀ ਸੀਗੀ, ਫਿਰ ਸਾਨੂੰ ਆਪਣੇ ਹਿਸਾਬ ਦੇ ਨਾਲ ਉਹਦੀ ਫਾਰਮੈਟਿੰਗ ਕਰਨੀ ਪੈਂਦੀ ਸੀਗੀ, ਫੌਂਟ ਚੇਂਜ ਕਰਨੇ ਪੈਂਦੇ ਸੀਗੇ, ਸਟਾਈਲ ਚੇਂਜ ਕਰਨੇ ਪੈਂਦੇ ਸੀਗੇ, ਠੀਕ ਹੈ, ਕਲਰਸ ਵਗੈਰਾ ਕਰਨੇ ਪੈਂਦੇ ਸੀਗੇ। ਇਹਦੇ ਵਿੱਚ ਕੀ ਤੁਹਾਨੂੰ ਇੱਕ ਫਾਰਮੈਟ ਮਿਲ ਜਾਂਦਾ ਹੈ ਕਿ ਤੁਸੀਂ ਜਿਵੇਂ ਦੀ ਆਪਣੀ ਡਾਕੂਮੈਂਟ ਨੂੰ ਤਿਆਰ ਕਰਨਾ ਚਾਹੁੰਦੇ ਹੋ ਤੁਸੀਂ ਤਿਆਰ ਉਹਨੂੰ ਕਰ ਸਕਦੇ ਹੋ। ਠੀਕ ਹੈ, ਫਿਰ ਇੱਕ ਵਾਰੀ ਦੇਖ ਲਓ, ਫਾਈਲ ਦੇ ਵਿੱਚ ਜਾਵਾਂਗੇ। ਫਾਈਲ ਦੇ ਵਿੱਚ ਜਾਣ ਤੋਂ ਬਾਅਦ ਸਾਡੇ ਕੋਲ ਟੈਂਪਲੇਟਸ ਦੀ ਆਪਸ਼ਨਸ ਆਉਂਦੀਆਂ। ਮੋਰ ਟੈਂਪਲੇਟਸ ਦੇ ਵਿੱਚ ਤੁਸੀਂ ਹੋਰ ਵੀ ਬਹੁਤ ਸਾਰੇ ਟੈਂਪਲੇਟਸ ਨੂੰ ਜਿਹੜਾ ਫਾਈਂਡ ਆਊਟ ਕਰ ਸਕਦੇ ਹੋ ਔਰ ਆਪਣੀ ਡਾਕੂਮੈਂਟ ਨੂੰ ਜਿਹੜੀ ਆ ਪ੍ਰੋਫੈਸ਼ਨਲ ਵੇ ਦੇ ਨਾਲ ਜਿਹੜਾ ਤਿਆਰ ਕਰ ਸਕਦੇ ਹੋ। ਠੀਕ ਹੈ, ਸੋ ਆਈ ਹੋਪ ਕਿ ਤੁਹਾਨੂੰ ਟੈਂਪਲੇਟਸ ਦਾ ਕਨਸੈਪਟ ਅੱਛੀ ਤਰੀਕੇ ਨਾਲ ਪਤਾ ਲੱਗ ਗਿਆ ਹੋਏਗਾ ਔਰ ਤੁਸੀਂ ਇਹਨੂੰ ਡੈਫੀਨੇਟਲੀ ਯੂਜ਼ ਕਰਕੇ ਦੇਖੋਗੇ। ਠੀਕ ਹੈ, ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। So don't forget to like, share and comment. Okay. So keep watching, keep motivating to me and practice ਜਿਹੜੀ ਆ ਉਹ ਤਾਂ ਤੁਹਾਨੂੰ ਕਰਨੀ ਹੀ ਪਏਗੀ। ਠੀਕ ਹੈ, because practice makes a man perfect. Bye bye, take care.